हाँ जी, ਅੱਜ ਮੈਂ ਦੁਬਾਰਾ ਫਿਰ ਆਪਣੇ ਕਿਚਨ ਗਾਰਡਨ ਦੇ ਵਿੱਚ ਮੌਜੂਦ ਹਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ। ਇਹ ਵੀਡੀਓ ਦੇ ਵਿੱਚ ਮੈਂ ਇਸ ਪੌਦੇ ਜਿਸ ਨੂੰ ਅਸੀਂ ਲਿਲੀ ਪਲਾਂਟ ਕਹਿੰਦੇ ਹਾਂ ਇਸ ਦੇ ਬਾਰੇ ਜਾਣਕਾਰੀ ਦੇਣ ਲੱਗੀ ਹਾਂ ਕਿ ਇਸ ਦੇ ਆਯੁਰਵੈਦਿਕ ਜਿਹੜੇ ਹੈ ਕੀ ਯੂਜ਼ਸ ਹੈ, ਕੀ ਬੈਨੀਫਿਟਸ ਹੈ, ਔਰ ਅਸੀਂ ਜੇ ਇਸ ਨੂੰ ਘਰ ਦੇ ਵਿੱਚ ਲਗਾਇਆ ਹੈ ਤਾਂ ਇਸ ਨੂੰ ਜਿਹੜਾ ਹੈ ਅਸੀਂ ਕਿੱਥੇ ਜਿਹੜਾ ਇਸ ਦਾ ਯੂਜ਼ ਕਰ ਸਕਦੇ ਹਾਂ। ਸੋ ਇਸ ਦੇ ਜਿਹੜੇ ਬੈਨੀਫਿਟਸ ਹੈ ਲਿਲੀ ਫਲਾਰ ਦੇ ਕਿ ਇਹ ਵਾਊਂਡ ਹੀਲਿੰਗ ਦੇ ਕੰਮ ਕਰਦਾ ਹੈ। ਤੁਹਾਡੇ ਬਾਡੀ 'ਤੇ ਸਵੈਲਿੰਗ ਹੈ ਕਿਸੇ ਵੀ ਪਾਰਟ ਦੇ ਉੱਤੇ ਤਾਂ ਤੁਸੀਂ ਜਿਹੜੇ ਆ ਇਸ ਦੇ ਪੱਤੇ ਨੂੰ ਰਗੜ ਕੇ ਉਸ ਨੂੰ ਜਿਹੜਾ ਹੈ ਉਸ ਦੇ ਉੱਤੇ ਜਿਹੜੀ ਪੇਸਟ ਹੈ ਉਹਦੇ ਸਵੈਲਿੰਗ ਦੇ ਵਾਲੀ ਜਗ੍ਹਾ ਦੇ ਉੱਤੇ ਲਗਾ ਸਕਦੇ ਹਾਂ, ਜਾਂ ਪਾਣੀ ਦੇ ਵਿੱਚ ਬੋਇਲ ਕਰਕੇ ਤੁਸੀਂ ਉਹ ਗਰਮ ਪਾਣੀ ਨਿੱਘਾ ਜਿਹਾ ਪਾਣੀ ਜਿਹੜਾ ਹੈ ਉਸ ਸਵੈਲਿੰਗ ਵਾਲੀ ਜਗ੍ਹਾ ਦੇ ਉੱਪਰ ਵਾਰ-ਵਾਰ ਪਾਉਣ ਦੇ ਨਾਲ ਉਸ ਦੀ ਸਵੈਲਿੰਗ ਹੈ ਘਟ ਜਾਂਦੀ ਹੈਗੀ ਆ। ਸੋ ਇਹ ਇਸ ਦੇ ਵਿੱਚ ਜਿਹੜਾ ਹੈ ਨੀਚੇ ਜੇ ਆਹ ਵਾਲੀ ਜਗ੍ਹਾ ਦੇ ਵਿੱਚ ਥੱਲੇ ਇਹਦੇ 'ਚ ਗੰਢਾਂ ਹੁੰਦੀਆਂ। ਆ ਦੇਖੋ ਇਹ ਇੱਕ ਗੰਢ ਹੈ, ਠੀਕ ਹੈ। ਇਹ ਗੰਢ ਚਿੱਟੇ ਰੰਗ ਦੀ ਹੁੰਦੀ ਹੈ, ਠੀਕ। ਇਹਨੂੰ ਅਸੀਂ ਬਲਬ ਕਹਿੰਦੇ ਹਾਂ। ਇਸ ਦੇ ਵਿੱਚੋਂ ਇੱਕ ਜਿਹੜੀ ਸਟੈਮ ਨਿਕਲਦੀ ਹੈ ਔਰ ਉਸ ਦੇ ਉੱਤੇ ਜਿਹੜਾ ਹੈ ਇੱਕ ਫੁੱਲ ਹੈ ਉਹ ਪੈਦਾ ਲੱਗਦਾ ਹੈ। ਇਹ ਜਿਹੜਾ ਆਪਣੇ ਕੋਲ ਬਲਬ ਹੈ ਇਹ ਬਲਬ ਅਸੀਂ ਕਿੱਥੇ ਯੂਜ਼ ਕਰਦੇ ਹਾਂ, ਇਸ ਬਲਬ ਨੂੰ ਮੈਂ ਇੱਥੇ ਰੱਖ ਦਿੰਦੀ ਹਾਂ। ਸੋ ਇਹ ਬਲਬ ਦੇ ਜਿਹੜੇ ਹੈ ਅਸੀਂ ਬੈਨੀਫਿਟਸ ਉਹ ਤੁਹਾਨੂੰ ਮੈਂ ਦੱਸਦੀ ਹਾਂ ਕਿ ਇਹ ਬਲਬ ਨੂੰ ਵਿੱਚ ਇੰਨੀ ਜ਼ਿਆਦਾ ਜਿਹੜੀ ਹੈ ਪ੍ਰੋਪਰਟੀਜ਼ ਹੈ ਕਿ ਇਸ ਦੇ ਵਿੱਚ ਜਿਹੜੇ ਹੈ ਵਿਟਾਮਿਨ ਸੀ, ਵਿਟਾਮਿਨ B1, ਵਿਟਾਮਿਨ B2, ਸਟਾਰਚ, ਪ੍ਰੋਟੀਨ ਔਰ ਇਹ ਕਾਫੀ ਮਾਤਰਾ ਦੇ ਵਿੱਚ ਹੁੰਦਾ। ਸੋ ਇਹ ਜਿਹੜੇ ਬਲਬ ਹੈ ਇਸ ਨੂੰ ਅਸੀਂ ਖੰਘ, ਜ਼ੁਕਾਮ, ਚੈਸਟ ਪੇਨ, ਗਲੇ ਦਾ ਜੋ ਸੌਰਨੈਸ ਹੈ ਸੋ ਉਹਨੂੰ ਖ਼ਤਮ ਕਰਨ ਲਈ ਅਸੀਂ ਯੂਜ਼ ਕਰਦੇ ਹਾਂ। ਸੋ ਇਹ ਇੱਕ ਐਂਟੀ ਇਨਫਲੇਮੇਟਰੀ ਹੈ, ਇਹ ਡਾਈਜੂਰੈਟਿਕ ਵੀ ਹੈ। ਸੋ ਕਿਸੇ ਨੂੰ ਯੂਰਿਨ ਨਹੀਂ ਆਉਂਦਾ ਤਾਂ ਇਸ ਦਾ ਥੋੜ੍ਹਾ ਪਾਰਟ ਜਿਹੜਾ ਹੈ ਉਸ ਨੂੰ ਲੈ ਸਕਦੇ ਹਾਂ। ਅਸੀਂ ਇਸ ਨੂੰ ਕਿਵੇਂ ਲੈਣਾ ਉਸ ਦੇ ਬਾਰੇ ਮੈਂ ਦੁਬਾਰਾ ਬਾਅਦ ਵਿੱਚ ਗੱਲ ਕਰਦੀ ਹਾਂ। ਸੋ ਇਹ ਬਲਬ ਜਿਹੜੇ ਹੈ ਇਹ ਕਿਸੇ ਨੂੰ ਐਨਜ਼ਾਈਟੀ ਹੈ ਤਾਂ ਉਸ ਨੂੰ ਟਰੀਟ ਕਰਨ ਦੇ ਲਈ ਵੀ ਕੰਮ ਆਉਂਦਾ ਹੈ। ਸੋ ਅਸੀਂ ਇਸ ਨੂੰ ਟਰੀਟ ਕਿਵੇਂ ਕਰਨਾ ਹੈ, ਇਹ ਬਲਬ ਜੋ ਹੈ ਇਹਨੂੰ ਕੱਟ ਕੇ ਛੋਟੇ ਪੀਸ ਕਰਕੇ ਪਾਣੀ ਵਿੱਚ ਬੋਇਲ ਕਰ ਲਓ ਔਰ ਉਸ ਪਾਣੀ ਨੂੰ ਜਿਹੜਾ ਹੈ ਦਿਨ ਵਿੱਚ 2 ਵਾਰ ਸੁਬਾਹ ਔਰ ਸ਼ਾਮ ਲੈਣਾ ਹੈ। ਲਗਭਗ ਇਹ ਜਿਹੜਾ ਪਾਣੀ ਤੁਸੀਂ ਇੱਕ ਦਿਨ ਬਣਾਇਆ ਹੈ ਇੱਕ ਬਲਬ ਦੇ ਨਾਲ ਤਾਂ ਤੁਸੀਂ ਉਸ ਨੂੰ 2 ਦਿਨ ਯੂਜ਼ ਕਰ ਸਕੋ। ਸੋ ਇਸ ਬਲਬ ਨੂੰ ਤੁਸੀਂ ਬੇਕ ਕਰਕੇ, ਕੁੱਕ ਕਰਕੇ ਜਾਂ ਰੋਸਟ ਕਰਕੇ ਵੀ ਲੈ ਸਕਦੇ ਹਾਂ। ਇਹਨਾਂ ਬਲਬਸ ਨੂੰ ਤੁਸੀਂ ਡਰਾਈ ਕਰਕੇ ਵੀ ਰੱਖ ਸਕਦੇ ਹਾਂ। ਤਾਂ ਡਰਾਈਡ ਪਾਊਡਰ ਜਿਹੜਾ ਹੈਗਾ ਉਸ ਨੂੰ ਅਸੀਂ ਜਦੋਂ ਆਪਣਾ ਜੂਸ ਵਗੈਰਾ ਸੂਪ ਵਗੈਰਾ ਬਣਾਉਂਦੇ ਹਾਂ ਤਾਂ ਸੂਪ ਦਾ ਜਿਹੜਾ ਪਾਣੀ ਆ ਉਸ ਨੂੰ ਥਿੱਕ ਕਰਨ ਵਾਸਤੇ ਉਸ ਦਾ ਜਿਹੜਾ ਸੂਪ ਨੂੰ ਥਿੱਕ ਕਰਨ ਵਾਸਤੇ ਅਸੀਂ ਜਿਹੜਾ ਇਸ ਦਾ ਪਾਊਡਰ ਹੈ ਉਹ ਯੂਜ਼ ਕਰਦੇ ਹਾਂ। ਸੋ ਇਹ ਸੀ ਮੇਰਾ ਲਿਲੀ ਪਲਾਂਟ ਦੇ ਬਾਰੇ ਵਿੱਚ ਜਾਣਕਾਰੀ। ਇਸ ਦੇ ਬਾਰੇ ਜਿਹੜਾ ਇਹਦੀ ਫੁੱਲ ਹੈ ਉਸ ਦੀ ਜਾਣਕਾਰੀ ਇਹ ਹੈ ਕਿ ਇਹ ਜਿਹੜਾ ਫਲਾਰ ਹੈਗਾ ਇਹ ਸਕਿਲਡ ਅਲਸਰਸ ਦੇ ਵਿੱਚ ਯੂਜ਼ ਕੀਤੇ ਜਾਂਦੇ ਆ। ਫਲਾਰਸ ਇਹ ਇਨਫਲੇਮੇਸ਼ਨ ਨੂੰ ਠੀਕ ਕਰਦੇ ਆ, ਬਰਨਸ ਨੂੰ ਠੀਕ ਕਰਦੇ ਆ, ਰੈਸ਼ਿਸ ਪੈ ਜਾਂਦੇ ਆ ਜਦੋਂ ਕਈ ਵਾਰੀ ਤਾਂ ਅਸੀਂ ਰੈਸ਼ਿਸ ਦੇ ਉੱਪਰ ਵੀ ਜਿਹੜਾ ਹੈ ਇਸ ਦੇ ਫਲਾਰ ਹੈ ਉਹ ਲੱਗਦੇ ਹੈ, ਉਹਨਾਂ ਨੂੰ ਲਗਾਇਆ ਜਾਂਦਾ ਹੈਗਾ। ਸੋ ਇਸ ਦੀਆਂ ਜਿਹੜਾ ਇਹ ਪੌਦਾ ਹੈ ਇਸ ਦੀਆਂ ਬਹੁਤ ਜ਼ਿਆਦਾ ਜਿਹੜੀਆਂ ਹੈਗੀਆਂ ਬੈਨੀਫੀਸ਼ੀਅਲ ਹੈ। ਇਸ ਨੂੰ ਅਸੀਂ ਇੱਕ ਕਹਿੰਦੇ ਹਾਂ ਪਲਾਂਟ ਆਫ ਪਿਓਰਿਟੀ ਕਹਿੰਦੇ ਹੈਗੇ ਆ, ਪਲਾਂਟ ਆਫ ਪਿਓਰਿਟੀ ਜਾਂ ਪਲਾਂਟ ਆਫ ਰੀਬਰਥ, ਪਲਾਂਟ ਆਫ ਡਿਵੋਸ਼ਨ, ਕਿਉਂਕਿ ਕਹਿੰਦੇ ਹੈ ਕਿ ਇਹ ਜਿਹੜਾ ਹੈਗਾ ਜਿਸਸ ਦੀ ਮਦਰ 'ਤੇ ਜੋ ਜਿਹੜਾ ਹੈ ਮਿਲਕ ਹੈ ਉਸ ਦੇ ਇੱਕ ਜੋ ਡਰੋਪ ਹੈ ਉਸ ਤੋਂ ਇਸ ਪਲਾਂਟ ਦੀ ਮਿੱਥ ਹੈ ਇਹ, ਉਸ ਤੋਂ ਇਸ ਦੀ ਪਲਾਂਟ ਦੀ ਜਿਹੜੀ ਹੈ ਉਹ ਬਰਥ ਹੋਇਆ, ਉਹ ਇਸ ਪਲਾਂਟ ਜਿਹੜਾ ਇਹ ਪੈਦਾ ਹੋਇਆ। ਸੋ ਇਹ ਹੈ ਸਾਡਾ ਲਿਲੀ ਦਾ ਪਲਾਂਟ। ਇਹ ਕਈ ਕਲਰਸ ਦੇ ਵਿੱਚ ਆਉਂਦਾ ਹੈ, ਰੈੱਡ ਹੈ, ਔਰੇਂਜ ਹੈ, ਯੈਲੋ ਹੈ, ਪਿੰਕ ਹੈ ਔਰ ਵਾਈਟ ਹੈ, ਲਾਈਕ ਦਿਸ ਵਨ। ਸੋ ਅਗਰ ਮੇਰੀ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ
ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਥੈਂਕ ਯੂ।